मैला गर संगीण निम बिरख से चंदन है निकट बसंतो बंसो नानक अहं बुध ना बोहते। मैला गर दा मतलब है चंदन, संगीण दा मतलब है कोल, भाव यह है चंदन दे कोल उग्या होवे निम दा दरख्त। निम कौड़ी है, चंदन दे कोल उग्या होवे निम दा दरख्त। निम बिरख से चंदन है, उहदे विच वी किते ना किते जिहड़े चंदन दे गुण ने ना वह प्रगट हो जाते हैं, सुगंधी उहदे वाली उहदे विच वी आ जाती है। निम बिरख से चंदन है, पर उसे ही चंदन दे लागे उग्या हुंदा है बांस दा दरख्त। हजूर कहिंदे निकट बसंतो बंसो, जिस चंदन दे पौधे दे लागे निम उगी हुंदी है उहदे लागे ही जे बांस उग्या हुंदा है। निकट बसंतो बंसो, नानक अहं बुध ना बोहते, वह अपनी अहं वाली बुद्धि दे करके, अपनी हंकार वाली बुद्धि दे करके उस बांस दे विच सुगंधी नहीं आउंदी। फिर समझ लईए, चंदन दे कोल होवे निम ते चंदन दे कोल होवे बांस, निम दे विच चंदन दे गुण आउणे शुरू हो जांदे ने, सुगंधी आउणी शुरू हो जांदी है। उस ही चंदन दे कोल बांस उगा होया है, उहदे विच ओह गुण बिल्कुल नहीं आउंदे। हुण इहदे विच पहला जिहड़ा पासा गुरु अर्जन साहब ने साडे सामने रखिया है ना, वह है संगत दा। बंदा जिहो जे बंदियां दी संगत करदा है उहो जिहा हो जांदा, जिहो जिहे बंदे नूं उह चितवदा है अपने चित दे विच। संगत दे बड़े रूप ने, किताबां दी संगत है, फोन दी संगत है, बंदियां दी संगत है, बड़ी संगत है। अजकल तो बड़ा ये वास्ट हो गया ना, असीं ये नहीं कह सकते भी चार बंदियां दे लागे खलौना ही संगत। ख्यालां दी संगत भी हुंदी है, बंदा ख्यालां नूं भी सोची जांदा ते उहनां ख्यालां दी ही संगत करी जांदा। ये सारी संगत, जो कुछ बंदा है वह अपने ख्यालां दे आसरे ते अपनी संगत दे आसरे दे उत्ते है। और इसे करके वेखो, गुरबाणी दे शब्द असीं रोज़ पढ़ते हाँ, महाराज ने किहड़ी चीज़ दे उत्ते सब तो ज़्यादा जोर दिता है, ते वह है संगत दे उत्ते। महाराज कहिंदे संगत करो, संगत करो। रोज़ असीं पातशाह जी का बचन जिहड़ा पढ़ते हाँ, हजूर कहिंदे ने मेरे माधो जी सत संगत मिले सो तरिया। वो गुरु साहब ने उस संगत की गल साढ़े सामने रखी है। महाराज कहिंदे ने भी असल दे विच कोई नीवें गुणा वाला बंदा भी होवेगा, घट गुणा वाला बंदा भी होवेगा, वह किसी चंगे साधु की, चंगे गुरु की, चंगे बंदे की संगत दे विच बैठ गया ना, महाराज कहिंदे उस माड़े दे अंदर भी किते ना किते चंगे गुण प्रगट होने शुरू हो जाएंगे। और अपने जीवन दे बारे जदो असी इस गल नूं विचारदे हाँ, असी की हुन्ने हाँ, जिहड़े साढ़े नेड़े दे चार पंज मित्र हुंदे ने ना, साढ़े संबंधी हुंदे ने, जिन्हां दे नाल असी ज़्यादा गलबात करदे हाँ, वह सारे इक्को जी एवरेज जी हुंदे ने। एवरेज होण दा मतलब ये हो गया भी जिदा दे असी हाँ उदा दे ही वह ने, जिदा दे वह ने उदा दे ही असी हाँ, बस थोड़ा बहुता कितने ज़्यादा डूंगे तौर उत्ते फर्क हुंदा है, नहीं तो सारे इक्को जी सोच के मालक हुंदे ने। इस करके एक वधिया निभदी रहिंदी है उन्हां सारिआं दी, उन्हां दे विच एक भी वक्खरा आ के बैठ जाए वह वेख्यो उन्हूं इंज लगेगा भी इन्हां दे विच आ के वह बंदा बोर हो ही जांदा, क्योंकि संगत नहीं है उन्हां दी आपस दे विच। एक तो मर्द कहिंदे ने भी संगत का असर बड़ा है, और इन्ना असर है कि पातशाह कह रहे ने भी कोई नीवें गुणा वाला बंदा भी होवे ना, वह भी संगत दे विच आ के ते सिद्धा हो जाता, वह भी चंगे गुणा वाला हो जाता। इहदे बारे साढ़े ना एक वार्ता आउंदी है, गुरु अर्जन साहब सच्चे पातशाह दे वेले, गुरु रामदास साहब सच्चे पातशाह जी दे वेले एक परिवार जिहड़ा है वह सिखी दे विच दाखल हुंदा। उस वेले उन्हां दा बजुर्ग कोई वह महाराज जी दे दरबार दे विच आउंदा। हुण वह जिहड़ा सिख है उहदी बच्ची जदों वह जवान हुंदी है, विआहुण दे काबिल हुंदी है, तो वह परिवार जिहड़ा सी वह गुरु नानक साहिब महाराज दे घर दे नाल जुड़िया होया सी सारा परिवार।
ਤੇ ਉਹਨਾਂ ਨੇ ਸੋਚਿਆ ਵੀ ਆਪਣੀ ਬੱਚੀ ਦਾ ਅਸੀਂ ਆਨੰਦ ਕਾਰਜ ਕਰੀਏ। ਭਾਈ ਆਕਲ ਜੀ ਉਹਦਾ ਨਾਮ ਆਉਂਦਾ ਹੈ ਤੇ ਉਹਨਾਂ ਦੀ ਬੱਚੀ ਸੀ, ਉਹਦਾ ਆਨੰਦ ਕਾਰਜ ਕਰਨਾ ਸੀ। ਜਿਵੇਂ ਉਦੋਂ ਰਿਸ਼ਤੇ ਲੱਭੇ ਜਾਂਦੇ ਸੀ, ਉਹਨਾਂ ਨੇ ਆਪਣੇ ਕਿਸੇ ਪੁਰੋਹਿਤ ਨੂੰ ਕਿਸੇ ਬੰਦੇ ਨੂੰ ਭੇਜਿਆ ਵੀ ਜਾ ਕੇ ਤੇ ਰਿਸ਼ਤਾ ਲੱਭ ਕੇ ਆ ਸਾਡੀ ਬੱਚੀ ਦੇ ਲਈ। ਉਹ ਰਿਸ਼ਤਾ ਲੱਭਣ ਗਿਆ ਜਿਹੜੇ ਘਰ ਦੇ ਵਿੱਚ, ਉਹ ਜਿਹੜੇ ਘਰ ਵਾਲੇ ਸੀ ਉਹ ਸਖੀ ਸਰਵਰ ਦੇ ਪੁਜਾਰੀ ਸੀ। ਆ ਜਿਹੜੇ ਆ ਤੁਸੀਂ ਵੇਖਦੇ ਜੇ ਹਰੀਆਂ ਚੁੰਨੀਆਂ ਵਾਲੇ ਜਾਂ ਇੱਦਾਂ ਦੇ ਜਿਹੜੇ ਦੂਜੇ ਹੁੰਦੇ ਨੇ ਮੁਸਲਮਾਨੀ ਮਤ ਦੇ, ਇੱਦਾਂ ਕਹਿ ਲਓ ਵੀ ਨੇੜੇ ਤੇੜੇ ਟੁੱਕਣ ਵਾਲੇ ਬੰਦੇ, ਇਹ ਉਹਦੇ ਪੁਜਾਰੀ ਸੀ। ਮਹਾਰਾਜ ਤੋਂ ਪਹਿਲਾਂ ਬੜਾ ਜ਼ੋਰ ਸੀ ਇਹਨਾਂ ਦਾ, ਇਹ ਉਹਦੇ ਪੁਜਾਰੀ ਸੀ। ਹੁਣ ਜਿਹੜਾ ਪੁਰੋਹਿਤ ਹੈ, ਕਿਉਂਕਿ ਪਰਿਵਾਰ ਲੜਕੇ ਵਾਲਾ ਚੰਗਾ ਸੀ, ਪਰਿਵਾਰ 'ਚ ਪੈਸੇ ਵਾਲੇ ਪਾਸੇ ਤੋਂ ਵੀ ਸੌਖਾ ਸੀ, ਉਹ ਰਿਸ਼ਤਾ ਕਰ ਆਇਆ ਉੱਥੇ। ਇੱਧਰ ਜਦੋਂ ਉਹਨੇ ਆ ਕੇ ਲੜਕੀ ਦੇ ਪਰਿਵਾਰ ਦੇ ਵਿੱਚ ਦੱਸਿਆ ਵੀ ਮੈਂ ਫਲਾਣੀ ਥਾਂ ਦੇ ਉੱਤੇ ਰਿਸ਼ਤਾ ਕਰ ਰਿਹਾ, ਪਰਿਵਾਰ ਨੂੰ ਇਸ ਗੱਲ ਦੀ ਚਿੰਤਾ ਪੈ ਗਈ ਵੀ ਸਾਡੇ ਘਰ ਦੇ ਵਿੱਚ ਤਾਂ ਗੁਰੂ ਨਾਨਕ ਸਾਹਿਬ ਦੀ ਸਿੱਖੀ ਹੈ ਅਤੇ ਇਹ ਜਿਹੜੇ ਨੇ ਇਹ ਸਿੱਖ ਨਹੀਂ ਨੇ। ਉਹ ਕਿਤੇ ਨਾ ਕਿਤੇ ਨਾ ਦੋਵਾਂ ਦੀ ਆਪਸ ਦੇ ਵਿੱਚ ਲੱਗਦੀ ਵੀ ਹੁੰਦੀ ਸੀ, ਜੋ ਅਸੀਂ ਘਟਨਾਵਾਂ ਪੜ੍ਹਦੇ ਹਾਂ, ਅਤੇ ਉਹ ਖਿਝ ਆਉਂਦੀ ਸੀ ਅਤੇ ਵੀ ਸਾਡੀ ਇਹ ਕਿੱਦਾਂ ਨਿਭੇਗੀ। ਫਿਰ ਉਹਨਾਂ ਸੋਚਿਆ ਵੀ ਰਿਸ਼ਤਾ ਚੰਗਾ ਹੈ, ਦੁਬਾਰਾ ਪਤਾ ਨਹੀਂ ਕਿੱਦਾਂ ਹੱਥ ਦੇ ਵਿੱਚ ਆਵੇ ਕਿ ਨਾ। ਉਹਨਾਂ ਨੇ ਸੰਬੰਧ ਕਰ ਦਿੱਤਾ, ਰਿਸ਼ਤਾ ਕਰ ਦਿੱਤਾ। ਜਿਸ ਵੇਲੇ ਉਸ ਬੱਚੀ ਨੂੰ ਉਹ ਵਿਆਹੁਣ ਜਾ ਰਿਹਾ ਸੀ, ਉਹ ਨਾਂ ਸੀ ਭਾਈ ਸਾਧੂ, ਇਹਦਾ ਸੀ ਪਿਤਾ ਭਾਈ ਸਾਧਾ ਅਤੇ ਬੱਚੇ ਦਾ ਨਾਮ ਸੀ ਭਾਈ ਸਾਧੂ, ਜਿਹਦੇ ਨਾਲ ਉਹ ਬੱਚੀ ਵਿਆਹੀ ਜਾਣੀ ਸੀ। ਹੁਣ ਭਾਈ ਸਾਧੂ ਵਿਆਹੁਣ ਗਿਆ ਹੈ, ਰਸਤੇ ਦੇ ਵਿੱਚ ਜਦੋਂ ਬਰਾਤ ਵਾਪਸ ਆ ਰਹੀ ਸੀ, ਬਰਾਤ ਦੇ ਵਾਪਸ ਆਉਂਦਿਆਂ ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਭਾਈ ਕੀ ਡਰੋਲੀ ਰੁਕੇ ਹੋਏ ਨੇ, ਮਹਾਰਾਜ ਉੱਥੇ ਰੁਕੇ ਸੀ। ਜਦੋਂ ਬਰਾਤ ਨੇ ਆਪਣਾ ਸਟੇਅ ਕਰਨਾ ਸੀ ਰਸਤੇ ਦੇ ਵਿੱਚ, ਕਿਉਂਕਿ ਪੈਦਲ ਬਰਾਤਾਂ ਚੱਲਦੀਆਂ ਸੀ, ਬਰਾਤ ਨੇ ਸਟੇਅ ਕਰਨਾ ਸੀ ਅਤੇ ਉਸ ਬੱਚੀ ਨੂੰ ਪਤਾ ਲੱਗਾ ਵੀ ਇਸ ਅਸਥਾਨ ਦੇ ਉੱਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਏ ਆ, ਸੰਗਤ ਉੱਥੇ ਸ਼ਬਦ ਪੜ੍ਹਦੀ ਪਈ ਹੈ। ਉਹ ਬੱਚੀ ਨੇ ਜਿਹੜੇ ਕਹਾਰਾਂ ਨੇ ਡੋਲੀ ਚੁੱਕੀ ਹੋਈ ਸੀ ਬੱਚੀ ਦੀ, ਉਹਨਾਂ ਨੂੰ ਬੇਨਤੀ ਕੀਤੀ ਕਿਸੇ ਵੀ ਰੂਪ ਦੇ ਵਿੱਚ, ਅਤੇ ਉਹਨੇ ਇਹ ਆਖਿਆ ਵੀ ਮੈਂ ਸੰਗਤ ਦੇ ਦਰਸ਼ਨ ਕਰਨੇ ਨੇ ਅਤੇ ਤੁਸੀਂ ਮੈਨੂੰ ਇੱਥੇ ਜਾਣ ਦੀ ਆਗਿਆ ਦੇ ਦਿਓ। ਹੁਣ ਉਹ ਬੱਚੀ ਜਿਹੜੀ ਹੈ ਉਹ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ ਉਸ ਵੇਲੇ ਸੰਗਤ ਦੇ ਵਿੱਚ ਆ ਜਾਂਦੀ ਹੈ। ਸੰਗਤ ਦੇ ਵਿੱਚ ਜਿਹੜੇ ਬੰਦੇ ਸਾਰੀ ਗੱਲ ਨੂੰ ਜਾਣਦੇ ਹੁੰਦੇ ਨੇ, ਉਹ ਬੱਚੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਅੱਗੇ ਆ ਕੇ ਅਤੇ ਅਰਦਾਸ ਕਰਦੀ ਹੈ ਵੀ ਮਹਾਰਾਜ ਸਾਡੇ ਨਾਲ ਤਾਂ ਆਹ ਗੱਲ ਹੋ ਗਈ ਹੈ ਵੀ ਅਸੀਂ ਤੁਹਾਡੀ ਸਿੱਖੀ ਧਾਰਨ ਕੀਤੀ ਹੈ ਅਤੇ ਸਾਡਾ ਸੰਬੰਧ ਜਿਹੜਾ ਹੈ ਉਹ ਉਹਨਾਂ ਦੇ ਨਾਲ ਜੁੜ ਗਿਆ ਹੈ ਜਿਹੜੇ ਸਿੱਖੀ ਦੇ ਦਾਇਰੇ ਦੇ ਵਿੱਚ ਨਹੀਂ ਨੇ, ਸਿੱਖੀ ਨੂੰ ਨਹੀਂ ਮੰਨਦੇ। ਅਤੇ ਉਸ ਵੇਲੇ ਫਿਰ ਕੀ ਹੋਇਆ ਕਿ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਵੀ ਕੋਈ ਨਹੀਂ, ਗੁਰੂ ਭਲੀ ਕਰੇਗਾ, ਤੁਸੀਂ ਆਪਣਾ ਕੰਮ ਕਰੋ। ਹੁਣ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਜਦੋਂ ਦਰਬਾਰ ਦੇ ਵਿੱਚ ਇਹ ਬੱਚੀ ਬੈਠੀ ਹੋਈ ਹੈ, ਉਹਨੇ ਚਿਰ ਨੂੰ ਜਿਹੜਾ ਭਾਈ ਸਾਧਾ ਸੀ, ਭਾਈ ਸਾਧੂ ਦਾ ਪਿਤਾ, ਉਹਨੇ ਜਾ ਕੇ ਅਤੇ ਆਪਣੇ ਪੁੱਤਰ ਨੂੰ ਆਖਿਆ ਵੀ ਤੂੰ ਆਪਣੀ ਜਿਹੜੀ ਘਰ ਵਾਲੀ ਹੈ ਉਹਨੂੰ ਉਹ ਦੀਵਾਨ ਦੇ ਵਿੱਚੋਂ ਲੈ ਕੇ ਆ, ਸਾਡਾ ਗੁਰੂ ਦੇ ਨਾਲ ਕੀ, ਸਾਡਾ ਗੁਰੂ ਘਰ ਦੇ ਨਾਲ ਕੀ ਕੰਮ ਹੈ, ਕਿਉਂਕਿ ਉਹ ਤਾਂ ਸਰਵਰ ਦੇ ਪੁਜਾਰੀ ਸੀ, ਸਾਡਾ ਗੁਰੂ ਘਰ ਦੇ ਨਾਲ ਕੀ ਕੰਮ ਹੈ, ਤੂੰ ਉਹਨੂੰ ਲੈ ਕੇ ਆ। ਹੁਣ ਘਟਨਾ ਜਿਹੜੀ ਆ ਉਹ ਇਹ ਆਖਦੀ ਹੈ ਵੀ ਭਾਈ ਸਾਧੂ ਆਪਣੇ ਪਿਤਾ ਦੇ ਕਹਿਣ ਦੇ ਉੱਤੇ ਉਸ ਬੱਚੀ ਨੂੰ ਗੁਰੂ ਦੇ ਦਰਬਾਰ ਦੇ ਵਿੱਚੋਂ ਦੀਵਾਨ ਦੇ ਵਿੱਚੋਂ ਲੈਣ ਦੇ ਲਈ ਆਇਆ ਸੀ, ਪਰ ਉੱਥੇ ਸੰਗਤ ਕਰਨ ਦੇ ਲਈ ਬੈਠ ਗਿਆ। ਹੁਣ ਜਦੋਂ ਸੰਗਤ ਕਰਨ ਦੇ ਲਈ ਬੈਠਾ, ਉਸ ਸੰਗਤ ਦਾ ਉਹਦੇ ਉੱਤੇ ਇੰਨਾ ਜ਼ਿਆਦਾ ਅਸਰ ਹੋਇਆ, ਉਹਨੂੰ ਸੰਗਤ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਦੀ ਇੰਨੀ ਚੰਗੀ ਲੱਗੀ ਵੀ ਜਦੋਂ ਉਹ ਘਰ ਗਿਆ ਅਤੇ ਅਗਲੇ ਦਿਨ ਘਰ ਦੇ ਕਹਿਣ ਵੀ ਭਾਈ ਤੂੰ ਜਾ ਕੇ ਅਤੇ ਉਸ ਬਣਾਈ ਹੋਈ ਜਿਹੜੀ ਜਗ੍ਹਾ ਸੀ ਉਹਦੇ ਉੱਤੇ ਮੱਥਾ ਟੇਕੋ, ਭਾਈ ਸਾਧੂ ਨੇ ਮਨ੍ਹਾ ਕਰ ਦਿੱਤਾ। ਉਹ ਮਨ੍ਹਾ ਤਾਂ ਕੀਤਾ ਹੀ ਕੀਤਾ, ਲਿਖਤਾਂ ਕਹਿੰਦੀਆਂ ਨੇ ਉਹਨੇ ਉਹ ਬਣਾਈ ਹੋਈ ਜਗ੍ਹਾ ਵੀ ਤੋੜ ਦਿੱਤੀ। ਉਹਦਾ ਪਿਤਾ ਬੜਾ ਨਾਰਾਜ਼ ਹੋਇਆ ਇਸ ਗੱਲ ਤੋਂ ਵੀ ਤੂੰ ਜਗ੍ਹਾ ਕਿਉਂ ਤੋੜੀ, ਅਤੇ ਉਹ ਕਹਿੰਦਾ ਭਾਈ ਸਾਧੂ ਵੀ ਕਹਿੰਦਾ ਮੈਂ ਤਾਂ ਇੱਕ ਕਾਲ ਦਾ ਪੁਜਾਰੀ ਹੋ ਗਿਆ ਹਾਂ, ਮੈਨੂੰ ਇਸ ਗੱਲ ਦੇ ਬਾਰੇ ਬੜੀ ਸ਼ਰਮ ਮਹਿਸੂਸ ਹੁੰਦੀ ਹੈ ਵੀ ਅਸੀਂ ਹਿੰਦੂ ਹੋ ਕੇ ਅਤੇ ਅਸੀਂ ਜਿਹੜਾ ਹੈ ਉਹ ਮੁਸਲਮਾਨਾਂ ਦੇ ਪੁਜਾਰੀ ਬਣਦੇ ਫਿਰੀਏ। ਕਹਿੰਦਾ ਮੈਨੂੰ ਇਸ ਗੱਲ ਤੋਂ ਤਾਂ ਬੜੀ ਸ਼ਰਮ ਹੈ। ਉਹਦੇ ਪਿਤਾ ਨੇ ਕਿਤੇ ਦੁਬਾਰਾ ਉਹ ਮੜੀ ਬਣਾਉਣ ਦੀ ਕੋਸ਼ਿਸ਼ ਕੀਤੀ, ਉਹ ਜਗ੍ਹਾ ਬਣਾਉਣ ਦੀ ਕੋਸ਼ਿਸ਼ ਕੀਤੀ, ਉਹਨੇ ਫਿਰ ਹਟਾ ਦਿੱਤੀ, ਭਾਈ ਸਾਧੂ ਨਹੀਂ ਮੰਨਿਆ। ਭਾਈ ਸਾਧੂ ਨੇ ਕੀ ਕੀਤਾ, ਉਹ ਜਿਹੜਾ ਭਾਈ ਸਾਧਾ ਸੀ ਉਹ ਕਿਸੇ ਗੱਲ ਤੋਂ ਨਾਰਾਜ਼ ਹੋ ਕੇ ਅੜਿਆ ਰਿਹਾ ਭਾਈ ਸਾਧੂ, ਅਤੇ ਚਲੋ ਮਹਾਰਾਜ ਦੀ ਮਿਹਰ ਹੋ ਗਈ, ਉਹ ਦੋਵੇਂ ਜਾਣੇ ਦੋਵੇਂ ਜੀ ਜਿਹੜੇ ਸੀ ਉਹ ਬੀਬੀ ਤੋਂ ਸਿੱਖ ਬਣ ਗਿਆ, ਉਹ ਦੋਵੇਂ ਜੀ ਸਿੱਖ ਬਣ ਗਏ। ਇਹਨਾਂ ਦੇ ਘਰ ਦੇ ਵਿੱਚ ਫਿਰ ਕੁਝ ਸਮੇਂ ਬਾਅਦ ਭਾਈ ਰੂਪ ਜਿਹੜਾ ਬੱਚਾ ਹੈ ਉਹਦਾ ਜਨਮ ਹੁੰਦਾ ਹੈ, ਉਹਦਾ ਨਾਂ ਰੂਪਚੰਦ ਲਿਖਦੇ ਨੇ। ਉਹ ਬਾਅਦ ਦੇ ਵਿੱਚ ਚਲੋ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਬਖਸ਼ਿਸ਼ ਦੇ ਨਾਲ ਭਾਈ ਦੀ ਪਦਵੀ ਮਿਲਦੀ ਹੈ। ਇਹ ਉਹੀ ਭਾਈ ਸਾਧੂ ਅਤੇ ਭਾਈ ਰੂਪਾ ਨੇ
जिन्हां दे बारे असीं इतिहास दे विच एक वार्ता पढ़दे हाँ कि गुरु हरगोबिंद साहब सच्चे पातशाह जी जदों फिर भाई की डरौली इकट्ठे होए सी ते जदों भाई रूपा लगभग 15 साल का हो गया सी ना उस वेले दोवें प्यो पुत्र जंगल दे विच लकड़ां कटदे पए सी ते ओ जिहड़ी मशक दे विच इन्हां ने पानी टंगिया होया सी जदों उन्हां ने मशक नूं हथ लाया ते पानी ठंडा लगा ते इन्हां दे मन च ख्याल आया भी इन्ना ठंडा पानी है जे किते गुरु हरगोबिंद साहब महाराज पी लैण ते आनंद आ जावे साडी सेवा हो जावे। गुरु हरगोबिंद साहब सच्चे पातशाह जी अपने अस्थान दे उत्ते आराम करदे पए सी उत्थों पैंडा मार के महाराज जी इन्हां दा जल पीण दे लई आए पर इह जिहड़ा भाई साधु है इह अपनी घरवाली दी संगत दे करके ते गुरु नानक साहब दे घर दे नाल जुड़िया सी। इह हुंदा है इक संगत दा असर जिहड़ा इक बंदे तों दूजे बंदे दे उत्ते चलदा। जिहो जे असीं होवांगे पातशाह कहिंदे तगड़ा होवेगा बंदा माड़े बंदे दे अंदर भी उहदे वाले जिहड़े ने ना माड़े उहदे वाले गुण प्रगट होने शुरू हो जाणगे। इहो चीज़ संगत करदी हुंदी सी। इहनूं मसकीन साहिब इदां कहिंदे हुंदे ने कहिंदे भी तगड़े तों तगड़ा भी मन बन्ह के बैठण वाला बंदा होवे तुसीं लगातार उहनूं कुझ नशा करन वालियां दी संगत करवा दो उह फिर की करेगा एक दिन उहदा भी मन करन लग पवेगा भी मैं भी करके वेख ही लवां। इह संगत दा असर हुंदा। जिद्दण पहले दिन बंदा नशा करदा है उहनूं इन्ना क पता हुंदा भी मैं नहीं करना ते जे कर भी लवे ते पछताउंदा है भी गलत हो गया पर किहड़ी चीज़ करवा दिंदी है उहनूं उहदी कंपनी ही करवा दिंदी है। उह करके ते वेख कुझ नहीं हुंदा फिर की हुंदा असीं सारे इदां दे ही आ। उह संगत ही लै के बह जांदी जिहो जी संगत कीती उहो जिहा फिर सुभाअ बण जांदा है ते सानूं सारिआं नूं पता। मर्द कहिंदे मैला गर संगेण निम बिरख से चंदन है। गुरु साहब की संगत दे विच आ के किसे भी तरीके का बंदा हो जाए पातशाह कहिंदे चंगा हो जाता है। इतों तक गुरु बख्श लवे जिहड़े बंदे पहलां किते लोकां दे घरां दे विच चोरियां भी करदे सी माड़े काम भी करदे सी महाराज की संगत दे विच आ के बैठे उन्हां ने एक काम करने छड्ड दित्ते ते इह तां चलो नीवें बंदियां की गल है। एक गल कवि संतोख सिंह होणा दे बारे जां असीं गुरु नानक साहिब महाराज दे इतिहास दे विच पढ़दे हां ते भाई जय राम जी एक दिन बेबे नानकी नूं कहिंदे ने कि तुसीं गुरु नानक साहिब सच्चे पातशाह जी दे भैण हो इस करके तुहाडा जीवन धन है पर असीं क्योंकि तुहाडे नाल व्याहे होए हाँ साडा ते तुहाडा आपसी संजोग है इस करके तुसीं गुरु नानक साहिब दी भैण होण करके धन जे साडा तुहाडे नाल संबंध बन गया इस करके कुछ कुछ धन असीं भी हो गए क्योंकि तुहाडे करके असीं गुरु नानक साहिब दी संगत कर ली है। ये भाई जय राम जी कहिंदे ने यह है जिहड़ा संगत दा असर मन्निया जांदा भी साडी जे किते कुछ कदर है तो वह गुरु नानक साहिब सच्चे पातशाह जी दी संगत दे करके होण लग पई। सब तो पहला अपनी संगत नूं वेखणा मैं फिर कह देवां जिद्दां दे असीं हाँ किसी दे करके नहीं हाँ अपने नेड़े दे 4-5 बंदियां दा जीवन कढ के वेख लो जिद्दां दे वह 4-5 होणगे असीं भी उदां दे ही होवांगे बस यही है। ये नहीं कि सारे बुरे ही होंगे ने चंगे भी हो सकते हैं एवरेज है वह भी सारे एवरेज होणगे बड़ी पीक दे उत्ते आ वह भी लगभग सारे इसे कोशिश दे विच लगे होणगे। मैला गर संगेण निम बिरख से चंदन है। महाराज कहिंदे ने चंदन दे नेड़े वसदा होया जिहड़ा निम दा बिरख है ना वह भी चंदन दे गुण धारण करन लग पैंदा है। जिहड़े बंदे ने इह ते सिद्धी जी साडी परताई होई गल है जिहड़ा बंदा कदी किसे दे मतलब समझ लो भी जोड़िया नूं हथ नहीं लाउंदा उन्हों गुरु नानक साहब के इतने गुरुद्वारे के जुड़े घर च बिठा दो उन्हें वेखो जोड़िया हथ ला ला के मत्था भी टेकी देना जोड़िया उन्हें जोड़े भी साफ कर देने ने उन्हें रख भी सही तरह तरीके ने देने ने घर च भी धुन नहीं है घर च असी जोड़े कभी इदा रखते हैं भी लिया मैं संभाल के रखा भला इतने वेंद्या की असर पै जाता घर च तो हों बर्तन तो घर च भी होंगे ने घर असी कि बदल जाने संगत दे विच क्यों साडा फर्क पै जांदा है मैं अपनी तो थाली चों खाणा ही चुकना ही है लै मैं तेरी भी नाल लै जांदा ये की है इस संगत दे असर हुंदे संगत दे असर ने प्रैक्टिकल है। तुसीं बाल्टी चुकी है नाल वाला बंदा सोचता है भी मैं भी सेवा करके वेख लवां तुसीं बर्तन धो रहे जे नाल वाला अपने आप ही आ जाएगा भी ये धो रहा तो लिया मैं भी धो के वेख लैना इहनूं की कहा जांदा। जिन्ने कदी सेवा ना कीती होवे वेखण वालियां वल वेख के सेवा करन लग पैंदा। तुसीं सब तों नेड़े दा प्रैक्टिकल गुरु घर च इत्थे वेख लिओ जदों कितें दरबार साहब की सफाई की सेवा होंदी है ना इत्थों की तो कदी संगत वह भी आई होंदी है जिहड़े पहली बार ही आए होंदे ने तो उन्होंने वेख्या भी बाकी संगत सेवा करती पई है
ਉਹ ਨਾਲ ਬਿਨਾਂ ਕਿਸੇ ਕਹੇ ਅਤੇ ਬਿਨਾਂ ਕਿਸੇ ਪੁੱਛੇ ਤੋਂ ਆਪਣੇ ਆਪ ਹੀ ਸੇਵਾ ਕਰਨ ਲੱਗ ਪੈਂਦੇ ਨੇ। ਉਹਨੂੰ ਕੀ ਕਿਹਾ ਜਾਂਦਾ? ਸੰਗਤ ਦਾ ਅਸਰ। ਅਤੇ ਜੇ ਇਹ ਪੋਜ਼ੀਟਿਵ ਪਾਸੇ ਤੋਂ ਹੋ ਸਕਦਾ ਤਾਂ ਜੋ ਨੈਗੇਟਿਵ ਪਾਸੇ ਤੋਂ ਹੋ ਰਿਹਾ ਤਾਂ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ। ਮਹਾਰਾਜ ਕਹਿੰਦੇ ਨੇ ਨਿੰਮ ਬਿਰਖ ਸੇ ਚੰਦਨ, ਨਿੰਮ ਵਰਗਾ ਬੰਦਾ ਵੀ ਜਿਹੜਾ ਹੈ ਨਾ ਉਹ ਚੰਦਨ ਦਾ ਰੂਪ ਹੋ ਸਕਦਾ ਹੈ, ਨੀਵੇਂ ਤੋਂ ਨੀਵਾਂ ਬੰਦਾ ਵੀ ਚੰਗਾ ਹੋ ਸਕਦਾ। ਬਸ ਕੀ ਕਰੋ, ਸੰਗਤ ਬਦਲ ਦਿਉ ਉਹਦੀ। ਇੱਕ ਪਹਿਲਾ ਪਾਸਾ ਇਹ ਵੇਖੋ, ਪਹਿਲਾਂ ਤਾਂ ਇਹ ਖਿਆਲ ਸੀ ਨਾ ਵੀ ਸੰਗਤ ਜਿਹੜੀ ਸੀ ਉਹ ਬੰਦਾ ਬਾਹਰੋਂ ਹੀ ਕਰਦਾ ਹੁੰਦਾ ਸੀ। ਉਹਨੇ ਕੀ ਕਰਨਾ ਵੀ ਚਾਰ ਬੰਦਿਆਂ ਨੂੰ ਮਿਲੇਗਾ ਅਤੇ ਤਾਂ ਹੀ ਉਹਨੂੰ ਬਾਹਰ ਦੇ ਬਾਰੇ ਪਤਾ ਲੱਗੇਗਾ। ਹੁਣ ਸਾਰਾ ਕੁਝ ਸਿਸਟਮ ਚੇਂਜ ਹੋ ਗਿਆ, ਹੁਣ ਬਾਹਰਦਿਆਂ ਨੂੰ ਮਿਲੇ ਨਾ ਮਿਲੇ ਪੂਰੀ ਦੁਨੀਆ ਸਾਡੀ ਜੇਬ ਦੇ ਵਿੱਚ ਪਈ ਹੋਈ ਹੈ, ਸਾਡਾ ਮੋਬਾਈਲ। ਹੋ ਸਕਦਾ ਸਾਨੂੰ ਸਮਝ ਲਓ ਵੀ ਸਾਡੀ ਗਲੀ ਦੇ ਅਗਲੇ ਪਾਸੇ ਕੀ ਵਾਪਰਿਆ ਇਹਦਾ ਨਾਮ ਪਤਾ ਹੋਵੇ ਅਤੇ ਦੁਨੀਆ ਦੇ ਵਿੱਚ ਕੀ ਵਾਪਰ ਗਿਆ ਇਹਦਾ ਸਾਰਿਆਂ ਨੂੰ ਪਤਾ ਹੋਵੇ। ਕਾਹਦੇ ਲਈ? ਕਿਉਂਕਿ ਉਹ ਮੋਬਾਈਲ ਜਿਹੜਾ ਹੈ ਸਾਨੂੰ ਸਾਡੀ ਗਲੀ ਦੇ ਬਾਰੇ ਤਾਂ ਭਾਵੇਂ ਕੱਖ ਨਾ ਦੱਸੇ ਪਰ ਸਾਰੀ ਦੁਨੀਆ ਦੇ ਬਾਰੇ ਤਾਂ ਦੱਸੀ ਜਾਂਦਾ ਨਾ। ਹੁਣ ਮੈਨੂੰ 100 ਬੰਦੇ ਮਿਲਦੇ ਨੇ, ਨਹੀਂ ਮਿਲਦੇ ਕੋਈ ਮਤਲਬ ਹੀ ਨਹੀਂ, ਮੇਰੇ ਕੋਲ ਇਕੱਲਾ ਮੋਬਾਈਲ ਆ, ਪੂਰੀ ਦੁਨੀਆ ਦੀ ਮੈਂ ਗੱਲ ਜਾਣ ਅਤੇ ਸੁਣ ਸਕਦਾ ਹਾਂ ਵੀ ਪੂਰੀ ਦੁਨੀਆ 'ਚ ਕੀ ਵਰਤਿਆ। ਫਿਰ ਸਭ ਤੋਂ ਵੱਡੀ ਸੰਗਤ ਕਿਹਦੀ ਹੈ? ਬੰਦੇ ਦੇ ਮੋਬਾਈਲ ਦੀ ਹੈ। ਬੰਦਾ ਇਨਫੋਰਮੇਸ਼ਨ ਲੈ ਰਿਹਾ ਹੈ, ਇਨਫੋਰਮੇਸ਼ਨ ਦੇ ਰਿਹਾ ਹੈ, ਇਹੀ ਤਾਂ ਸਭ ਤੋਂ ਵੱਡੀ ਸੰਗਤ ਹੈ। ਹੁਣ ਜੇ ਕਿਤੇ ਇਹਨਾਂ ਦੇ ਵਿੱਚੋਂ ਚੰਗੀਆਂ ਚੀਜ਼ਾਂ ਦੀ ਸੰਗਤ ਕਰ ਲਈ ਜੀਵਨ ਕਮਾਲ ਦਾ ਹੋ ਜਾਵੇਗਾ, ਕਿਉਂਕਿ ਖੁੱਲ੍ਹੀ ਹੈ ਟ੍ਰੈਫਿਕ। ਇਹ ਰੋਡ ਇੱਦਾਂ ਦਾ ਹੈ ਜਿਹੜੇ ਪਾਸੇ ਮਰਜ਼ੀ ਪੈ ਜਾਓ ਅੰਤ ਹੀ ਨਹੀਂ, ਬਸ ਇੱਦਾਂ ਦਾ ਹਿਸਾਬ ਹੈ। ਜੇ ਤਾਂ ਸੰਗਤ ਚੰਗੇ ਦੀ ਕਰ ਲਈ ਇਹਨਾਂ ਦੇ ਵਿੱਚੋਂ, ਮੈਂ ਪਰਸੋਂ ਵੀ ਇਸ ਗੱਲ ਨੂੰ ਬੋਲਿਆ ਸੀ ਕਿ ਵੇਖੋ ਇੰਨਾ ਕੁਝ ਇੰਟਰਨੈਟ 'ਤੇ ਪੋਜ਼ੀਟਿਵ ਅਵੇਲੇਬਲ ਹੈ, ਜੇ ਬੰਦਾ ਸੁਣਨ ਲੱਗ ਪਵੇ ਸਿੱਖਣ ਲੱਗ ਪਵੇ ਤਾਂ ਬੰਦਾ ਕਿਤੇ ਦਾ ਕਿਤੇ ਪਹੁੰਚ ਜਾਵੇ। ਪਰ ਜਦੋਂ ਵਰਤਿਆ ਹੀ ਸਿਰਫ ਉਸ ਨੂੰ ਗਾਣਿਆਂ ਤੱਕ ਸੀਮਤ ਹੈ, ਇਹ ਨਹੀਂ ਕਿ ਚਲੋ ਸੰਗੀਤ ਜਿਹੜਾ ਹੈ ਨਾ ਉਹ ਇੱਕ ਲੈਵਲ ਹੈ ਜ਼ਿੰਦਗੀ ਦਾ, ਇੱਕ ਸਮਝ ਦਾ ਲੈਵਲ ਹੈ, ਅਸੀਂ ਇਹਦੇ ਵਿਰੋਧੀ ਨਹੀਂ, ਪਰ ਫਿਰ ਉਹਦਾ ਪਾਸਾ ਵੀ ਸੁਣ ਕੀ ਰਿਹਾ ਹੈ ਉਹਦੇ ਵਿੱਚ, ਐਵੇਂ ਨਿਕੰਮੀਆਂ ਚੀਜ਼ਾਂ ਸੁਣੀ ਜਾਣੀਆਂ। ਉਹ ਸੰਗੀਤ ਦੇ ਵਿੱਚ ਵੀ ਹੋ ਸਕਦੀਆਂ ਨੇ, ਚੰਗੀਆਂ ਚੀਜ਼ਾਂ ਵੀ ਸੰਗੀਤ ਦੇ ਵਿੱਚ ਹੈ ਨੇ ਅਤੇ ਨਿਕੰਮੀਆਂ ਵੀ ਹੈ ਨੇ। ਜਿੰਨਾ ਕੁਝ ਮਿਲਦਾ ਪਿਆ ਹੈ ਜੇ ਚੰਗਾ ਸਿੱਖ ਲਵੇਗਾ ਜ਼ਿੰਦਗੀ ਬਦਲ ਦੇਵੇਗਾ, ਅਤੇ ਜੇ ਨਿਕੰਮੇ ਪਾਸੇ ਲੱਗ ਗਿਆ ਫਿਰ ਸਮਾਂ ਅਤੇ ਜੀਵਨ ਦੋਵੇਂ ਬਰਬਾਦ ਕਰ ਲਵੇਗਾ। ਫਿਰ ਜਿੱਥੇ ਸਮਝ ਲਓ ਵੀ ਇੱਕ ਪਾਸਾ ਹੋ ਗਿਆ ਨਾ ਵੀ ਜਿਹੜੀ ਹੈ ਨਿੰਮ ਹੈ ਉਹ ਚੰਦਨ ਦੇ ਲਾਗੇ ਉਹ ਸਹੀ ਹੋ ਜਾਂਦੀ ਹੈ ਅਤੇ ਚੰਗੇ ਭੱਲੇ ਜੀਵਨ ਜਿਹੜੇ ਨੇ ਕੰਮੇ ਵੀ ਹੋ ਜਾਂਦੇ ਨੇ। ਇਹ ਕਿਉਂ ਆਦਤਾਂ ਪੈ ਜਾਂਦੀਆਂ ਨੇ ਬੰਦਿਆਂ ਨੂੰ ਬੁਰੀਆਂ? ਸਿਰਫ ਇਸੇ ਕਰਕੇ ਪੈ ਜਾਂਦੀਆਂ ਨੇ ਭਾਈ, ਸੰਗਤ ਗਲਤ ਹੋ ਗਈ ਹੈ। ਸਭ ਤੋਂ ਪਹਿਲਾਂ ਤਾਂ ਪਾਸਾ, ਅਸੀਂ ਕਿਸੇ ਦੂਸਰੇ ਨੂੰ ਕੀ ਕਹੀਏ, ਪਹਿਲਾ ਪਾਸਾ ਇਹ ਹੈ ਆਪਣੀ ਸੰਗਤ। ਐਨਾਲਿਸਿਸ ਆਪ ਕਰਨਾ ਹੁੰਦਾ, ਕਿੰਨਾ ਦੇ ਲਾਗੇ ਬੈਠਦੇ ਹਾਂ, ਕੌਣ ਕਿਵੇਂ ਦੇ ਨੇ। ਵੇਖੋ ਗੁਰੂ ਸਾਹਿਬ ਕਹਿੰਦੇ ਨੇ ਭਾਈ ਜਨਨ ਪਿਤਾ ਲੋਕ ਸੁਤ ਬਨਿਤਾ ਕੋਈ ਨਾ ਕਿਸ ਕੀ ਧਰਿਆ। ਮਤਾ ਕਿਤੇ ਇਸ ਗੱਲ ਦੀ ਚਿੰਤਾ ਲੈ ਕੇ ਚੱਲੀਏ ਵੀ ਹਾਏ ਇਹਨੂੰ ਬੁਲਾਉਣਾ ਛੱਡ ਦਿੱਤਾ ਅਤੇ ਕਿਤੇ ਨਾਰਾਜ਼ ਹੀ ਨਾ ਹੋ ਜਾਵੇ ਅਤੇ ਉਹਦੇ ਲਾਗੇ ਰਹਿ ਕੇ ਜ਼ਿੰਦਗੀ ਬਰਬਾਦ ਕਰਨ ਦੇ ਨਾਲੋਂ ਚੰਗਾ ਵੀ ਇਹਨੂੰ ਸਤਿ ਸ਼੍ਰੀ ਅਕਾਲ ਬੁਲਾਈ ਚੰਗੀ ਹੈ। ਕੋਈ ਫਰਕ ਨਹੀਂ ਪਵੇਗਾ, ਦੋ ਚਾਰ ਦਿਨ ਔਖਾ ਲੱਗੇਗਾ, ਦੋ ਚਾਰ ਦਿਨ ਔਖਾ ਹੁੰਦਾ ਪਰ ਛੱਡਦੇ ਹਾਂ ਅਤੇ ਇਹ ਆਦਤ ਹੀ ਹੁੰਦੀ ਹੈ। ਦੋ ਚਾਰ ਦਿਨ ਬੜਾ ਔਖਾ ਲੱਗਦਾ, ਬਾਅਦ ਦੇ ਵਿੱਚ ਨੋਰਮਲ ਹੋ ਜਾਂਦਾ ਸਾਰਾ ਕੁਝ। ਹਰ ਉਸ ਬੰਦੇ ਦੀ ਸੰਗਤ ਤੋਂ ਆਪਣੇ ਆਪ ਨੂੰ ਪਿੱਛੇ ਰੱਖਣਾ ਜਿੰਨੇ ਹੁਣ ਅਤੇ ਜਿੰਨੇ ਗਾਂਹ ਜਾ ਕੇ ਨੁਕਸਾਨ ਕਰ ਦੇਣਾ ਹੈ। ਉਹ ਭਾਵੇਂ ਕਿੰਨਾ ਵੀ ਅੱਤ ਦਾ ਵੀ ਨੇੜੇ ਦਾ ਹੋਵੇ, ਬਸ ਇੱਕ ਦਾਇਰਾ ਹੈ, ਉਹ ਇੱਧਰ ਹੈ ਦਾਇਰੇ ਦੇ, ਆਪਾਂ ਇੱਧਰ ਰਹਿਣਾ ਹੈ, ਆਪਾਂ ਉਹਦੇ ਨਾਲ ਨੇ, ਕਿਉਂਕਿ ਸੰਗਤ ਦਾ ਅਸਰ ਲੈਂਦਾ। ਅਸੀਂ ਜਿੱਦਾਂ ਦੇ ਹਾਂ ਆਪਣੀ ਸੰਗਤ ਦੇ ਕਰਕੇ ਹਾਂ, ਇਹ ਅਸੀਂ ਸਮਝ ਲਈਏ, ਇਸ ਨੂੰ ਵਾਰ ਵਾਰ ਅਸੀਂ ਵਿਚਾਰਦੇ ਪਏ ਹਾਂ। ਮਹਾਰਾਜ ਨੇ ਇਸੇ ਕਰਕੇ ਆਖਿਆ ਸੀ ਸੰਗਤ ਕਰੋ, ਪਰ ਕਰਨੀ ਕਿੰਨਾ ਦੀ ਸੀ? ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਸੱਤੀ ਪਹਿਰੀ ਸੱਤ ਭਲਾ ਬਹੀਆ ਪੜਿਆ ਪਾਸ, ਉੱਥੇ ਪਾਪ ਪੁੰਨ ਵਿਚਾਰੀਆ ਕੂੜਾ ਘਟੈ ਰਾਸ। ਤੁਸੀਂ ਇੱਕ ਵਾਰ ਪਾਠ ਕਰ ਲੈਂਦੇ ਜੇ, ਸੇਵਾ ਕਰ ਲੈਂਦੇ ਜੇ, ਬਹੁਤ ਵਧੀਆ ਗੱਲ ਹੈ, ਪਰ ਇੱਕ ਵਾਰ ਸੇਵਾ ਕਰਕੇ ਜਿਹੜਾ ਬਾਕੀ ਦਾ ਟਾਈਮ ਉੱਥੇ ਕੀ ਕਰਦੇ ਜੇ? ਉੱਥੇ ਵੀ ਕਹਿੰਦੇ ਚੰਗੇ ਬੰਦਿਆਂ ਦੇ ਲਾਗੇ ਬੈਠੋ, ਉਹ ਤੁਹਾਨੂੰ ਦੱਸਣ ਵੀ ਜ਼ਿੰਦਗੀ ਦੇ ਵਿੱਚ ਇੰਨੇ ਪਾਪ ਨੇ ਅਤੇ ਇੰਨੇ ਪੁੰਨ ਨੇ, ਪਾਪ ਘਟਾਉਣੇ ਨੇ ਅਤੇ ਪੁੰਨ ਵਧਾਉਣੇ ਨੇ। ਉੱਥੇ ਪਾਪ ਪੁੰਨ ਵਿਚਾਰ ਹੀ ਹੈ, ਜਿੱਥੇ ਪਾਪ ਅਤੇ ਪੁੰਨ ਦੀ ਵਿਚਾਰ ਹੋਵੇ ਵੀ ਭਾਈ ਜ਼ਿੰਦਗੀ 'ਚ ਆਹ ਗਲਤੀਆਂ ਘਟਾਉਣੀਆਂ ਅਤੇ ਆਹ ਚੰਗੇ ਕੰਮ ਲੈ ਕੇ ਆਉਣੇ ਨੇ, ਉਹ ਹੈ ਪੜ੍ਹਿਆਂ ਲਿਖਿਆਂ ਦੀ ਸੰਗਤ, ਉਹ ਕਰਨੀ ਹੈ। ਜਿਹੜਾ ਇੱਦਾਂ ਕਰਨ ਲੱਗ ਪਿਆ, ਮਹਾਰਾਜ ਕਹਿੰਦੇ ਨੀਵਾਂ ਵੀ ਹੋਵੇਗਾ ਹੌਲੀ ਹੌਲੀ ਚੰਗੇ ਗੁਣ ਆ ਜਾਂਦੇ ਨੇ। ਮਹਿਲਾ ਗੁਰ ਸੰਗੇਣ ਨਿੰਮ ਬਿਰਖ ਸੇ ਚੰਦਨ ਹੈ। ਅਤੇ ਸਿੱਖਾਂ ਨੇ ਮਹਾਰਾਜ ਨੂੰ ਪੁੱਛਿਆ ਵੀ ਸੱਚੇ ਪਾਤਸ਼ਾਹ ਵੀ ਨਿੰਮ ਜਿਹੜੀ ਚੰਦਨ ਹੈ ਉਹ ਸਾਰਿਆਂ ਦੇ ਉੱਤੇ ਅਸਰ ਕਰ ਦਿੰਦੀ ਹੈ? ਮਹਾਰਾਜ ਕਹਿੰਦੇ ਨਹੀਂ, ਸਾਰਿਆਂ 'ਤੇ ਨਹੀਂ ਕਰਦੀ। ਕਹਿੰਦੇ ਜੀ ਬਾਂਸ 'ਤੇ ਅਸਰ ਨਹੀਂ ਕਰਦੀ? ਗੁਰੂ ਸਾਹਿਬ ਕਹਿੰਦੇ ਬਿਲਕੁਲ ਬਾਂਸ ਦੇ ਉੱਤੇ ਅਸਰ ਨਹੀਂ ਕਰਦੀ। ਇੱਕ ਬਚਨ ਹੈ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਬਾਰੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨਾ ਮਾਲਵੇ ਦੇ ਇਲਾਕੇ ਵੱਲ ਜਦੋਂ ਗਏ
तो सच्चे पातशाह जी जिहड़े महाराज जी दे संगतां दर्शन करन आउंदियां सी उन्हां नूं वेखण वालियां दे मन दे विच इक चाह हुंदा सी वी आपां महाराज दे दर्शन करने ने। ਉਹ ਇਦਾਂ ਹੀ ਜਿੱਦਾਂ ਅਸੀਂ ਪਹਿਲਾਂ ਘਟਨਾ ਵਿੱਚ ਆ ਰਹੀ ਹੈ ਕਿ ਸਰਵਰ ਦਾ ਇੱਕ ਪੁਜਾਰੀ ਉਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਦਰਸ਼ਨਾਂ ਦੇ ਲਈ ਆ ਗਿਆ, ਦਰਸ਼ਨਾਂ ਤੋਂ ਨਿਹਾਲ ਹੋ ਗਿਆ। ਮਹਾਰਾਜ ਜੀ ਦਾ ਗੱਲ ਉਹਨੂੰ ਚੰਗੀ ਲੱਗ ਗਈ। ਹੁਣ ਉੱਥੇ ਬੈਠੇ ਨੇ ਕੀ ਕੀਤਾ, ਉੱਥੇ ਬੈਠੇ ਨੇ ਜਿਹੜੀ ਉਹਨੇ ਗਲ ਦੇ ਵਿੱਚ ਨਿਸ਼ਾਨੀ ਪਾਈ ਹੋਈ ਸੀ ਨਾ ਆਪਣੇ ਪੀਰ ਦੀ, ਉਹ ਉਤਾਰ ਦਿੱਤੀ ਉਹਨੇ, ਉਹ ਪੀਰ ਦੀ ਨਿਸ਼ਾਨੀ ਉਤਾਰ ਦਿੱਤੀ। ਵੀ ਵਾਪਸ ਆਪਣੀ ਬਰਾਦਰੀ ਦੇ ਕੋਲ ਗਿਆ, ਬਰਾਦਰੀ ਨੇ ਮਿਹਣੇ ਮਾਰਨੇ ਸ਼ੁਰੂ ਕਰ ਦਿੱਤੇ। ਸੁਭਾਵਿਕ ਹੋਵੇਗਾ ਨਾ, ਇੱਥੇ ਚਾਹ ਸੁਣ ਕੇ ਅਤੇ ਚਾਹ ਪੈਦਾ ਹੋ ਗਿਆ ਵੀ ਨਹੀਂ ਸਿੱਖੀ ਦੇ ਵਿੱਚ ਆਉਣਾ, ਬਾਅਦ ਦੇ ਵਿੱਚ ਟੱਬਰ ਦਾ ਥੋੜ੍ਹਾ ਜਿਹਾ ਡਰ ਪੈ ਗਿਆ, ਉਹ ਬਰਾਦਰੀ ਨੇ ਮਿਹਣੇ ਮਾਰਨੇ ਸ਼ੁਰੂ ਕਰ ਦਿੱਤੇ। ਉਹ ਜਿਹੜੀ ਗੁਰੂ ਸਾਹਿਬ ਦੇ ਸਾਹਮਣੇ ਦਰਸ਼ਨ ਕਰਦਿਆਂ ਉਤਾਰ ਕੇ ਗਿਆ ਸੀ, ਉਹ ਬਰਾਦਰੀ ਦੇ ਆਖੇ ਲਾ ਕੇ ਫਿਰ ਪਾ ਲਈ, ਉਹ ਬਰਾਦਰੀ ਵੀ ਖੁਸ਼ ਕਰਨੀ ਸੀ। ਇਹ ਦੋਵੇਂ ਕੰਮ ਹੋ ਜਾਂਦੇ ਨੇ ਜੀਵਨ ਦੇ ਵਿੱਚ। ਮਹਾਰਾਜ ਕਹਿੰਦੇ ਨੇ ਗੁਰੂ ਦੀ ਸੰਗਤ ਬੜੀ ਅਸਰਦਾਰ ਹੈ, ਕੋਈ ਨਾ ਕੋਈ ਗੱਲ ਤਾਂ ਦਿਮਾਗ ਦੇ ਵਿੱਚ ਪਏਗੀ, ਕੋਈ ਨਾ ਕੋਈ ਤਾਂ ਆਵੇਗੀ ਹੀ ਇਹ ਚੀਜ਼। ਪਰ ਮਰਦ ਕਹਿੰਦੇ ਸਾਰਿਆਂ ਦੇ ਉੱਤੇ ਨਹੀਂ ਹੁੰਦੀ ਇਹ ਗੱਲ, ਸਾਰਿਆਂ ਦੇ ਉੱਤੇ ਅਸਰ ਨਹੀਂ ਹੁੰਦਾ। ਨਿਕਟ ਬਸੰਤੋ ਬੰਸੋ, ਕਹਿੰਦੇ ਉਸੇ ਚੰਦਨ ਦੇ ਨੇੜੇ ਦੇ ਬਾਂਸ ਵੱਸਦਾ ਹੈ। ਨਾਨਕ ਅਹੰ ਬੁੱਧ ਨਾ ਬਹੁਤੇ, ਪਰ ਉਸ ਬਾਂਸ ਦੇ ਉੱਤੇ ਮਜ਼ਾ ਲੈ ਕਿਤੇ ਚੰਦਨ ਦਾ ਅਸਰ ਹੋ ਜਾਵੇ। ਅਤੇ ਗੱਲ ਚੰਦਨ ਦੀ ਅਤੇ ਨਿੰਮ ਦੀ ਨਹੀਂ ਕੀਤੀ ਜਾ ਰਹੀ, ਗੱਲ ਤਾਂ ਬੰਦਿਆਂ ਦੀ ਕੀਤੀ ਜਾ ਰਹੀ ਹੈ ਵੀ ਗੁਰੂ ਜਿਹੜਾ ਹੈ ਉਹ ਚੰਦਨ ਦੇ ਵਰਗਾ ਹੈ। ਜਿਹੜੇ ਸਿੱਖ ਦਾ ਜੀਵਨ ਭਾਵੇਂ ਨੀਵਾਂ ਵੀ ਹੋਵੇ, ਭਾਵੇਂ ਸਿੱਖ ਕਮਜ਼ੋਰ ਵੀ ਹੋਵੇ, ਪਰ ਜੇ ਉਹਦੇ ਵਿੱਚ ਨਿੰਮ ਵਰਗੇ ਗੁਣ ਨੇ, ਭਾਵੇਂ ਕਿ ਕੁਝ ਲੈਣ ਦਾ ਗੁਣ ਹੈ, ਉਹ ਸਿੱਖ ਵੀ ਚੰਦਨ ਵਰਗਾ ਹੋ ਜਾਵੇਗਾ, ਗੁਰੂ ਵਰਗਾ ਹੋ ਜਾਵੇਗਾ। ਅਤੇ ਜਿਹੜਾ ਸਿੱਖ ਲੰਮਾ ਭਾਵੇਂ ਜਿੰਨਾ ਮਰਜ਼ੀ ਹੋਵੇ ਵੀ ਬਣਿਆ ਬਹੁਤ ਕੁਝ ਹੈ, ਪਰ ਹੈ ਨਿਹਰਾ ਬਾਂਸ ਵਰਗਾ ਹੈ। ਮਹਾਰਾਜ ਕਹਿੰਦੇ ਇਹਦੇ ਵਿੱਚੋਂ ਦੀ ਤਾਂ ਸਿਰਫ ਹਵਾ ਹੀ ਨਿਕਲਦੀ ਆ, ਹੋਰ ਕੱਖ ਨਹੀਂ ਹੁੰਦਾ। ਬਾਂਸ ਨੂੰ ਇੱਕ ਤਾਂ ਬੰਸਰੀ ਦੇ ਕੰਮ ਵਜਾਇਆ ਜਾਂਦਾ, ਦੂਜੇ ਨੰਬਰ 'ਤੇ ਤਾਂ ਨਾ ਪਾਣੀ ਜਿਹੜਾ ਭਰਨਾ ਹੁੰਦਾ ਸੀ ਨਾ ਬੋਟਲ ਦਾ ਕੰਮ, ਉਹ ਵੀ ਇਹ ਵੀ ਕੰਮ ਇਹਦੇ ਤੋਂ ਲਿਆ ਜਾਂਦਾ ਹੁੰਦਾ ਸੀ। ਤਾਂ ਤੁਸੀਂ ਅਗਲੀ ਆ ਵੇਖ ਲਓ ਵੀ ਉਹਦੇ ਵਿੱਚੋਂ ਜੇ ਉਹਦਾ ਜਿਹੜੀ ਰੋਕ ਹੈ ਉਹਨੂੰ ਹਟਾ ਦਿੱਤਾ ਜਾਵੇ ਤਾਂ ਪਾਈਪ ਦਾ ਕੰਮ ਕਰਦੀ ਹੈ, ਉਹ ਪਾਈਪ ਦਾ ਕੰਮ ਕਰਦਾ। ਮਹਾਰਾਜ ਕਹਿੰਦੇ ਵੀ ਇੱਧਰੋਂ ਫੂਕ ਮਾਰੋ ਤਾਂ ਅਗਲੇ ਪਾਸੇ ਨਿਕਲੇਗੀ ਨਾ, ਉਹ ਇਹ ਕੰਮ ਹੁੰਦਾ ਬਾਂਸ ਦਾ, ਉਹ ਉੱਚਾ ਲੰਮਾ ਕਿੰਨਾ। ਅੱਜ ਜਿੰਨੀਆਂ ਪੌੜੀਆਂ ਲੱਕੜ ਦੀਆਂ ਬਣਦੀਆਂ ਸੀ ਸਾਰੀਆਂ ਬਾਂਸ ਦੀਆਂ ਹੀ ਬਣਦੀਆਂ ਨੇ, ਸਾਰੀਆਂ ਉਹਦੀਆਂ ਬਣਦੀਆਂ ਨੇ। ਪਰ ਮਹਾਰਾਜ ਨੇ ਆਖਿਆ ਵੀ ਇਹਦੀ ਪ੍ਰੋਬਲਮ ਕੀ ਹੈ, ਇਹ ਅਹੰ ਦੇ ਕਰਕੇ ਗੱਲ ਨਹੀਂ ਸੁਣਦਾ, ਇਹਦੇ ਵਿੱਚ ਸੁਗੰਧੀ ਆਉਂਦੀ ਨਹੀਂ। ਇੱਕ ਬਚਨ ਆਉਂਦਾ ਹੈ ਬਾਬਾ ਕਬੀਰ ਸਿੰਘ ਦਾ, ਕਬੀਰ ਚੰਦਨ ਕਾ ਬਿਰਵਾ ਭਲਾ ਬੇੜਿਓ ਢਾਕ ਪਲਾਸ, ਓਏ ਵੀ ਚੰਦਨ ਹੋਏ ਰਹੇ ਬਸੇ ਜੋ ਚੰਦਨ ਪਾਸ। ਵੀ ਜਿਹੜਾ ਚੰਦਨ ਦਾ ਭਾਵੇਂ ਛੋਟਾ ਜਿਹਾ ਵੀ ਬੂਟਾ ਹੋਵੇ ਨਾ, ਉਹਦੇ ਲਾਗੇ ਪਲਾਸ ਦਾ ਬੂਟਾ ਹੋਵੇ, ਉਹਦੇ ਵਿੱਚ ਵੀ ਚੰਦਨ ਵਰਗੀ ਸੁਗੰਧੀ ਆਉਣ ਲੱਗ ਪੈਂਦੀ ਹੈ। ਪਰ ਨਾਲ ਉਹਨਾਂ ਨੇ ਇਹ ਕਿਹਾ ਹੈ, ਕਬੀਰ ਬਾਂਸ ਵਡਾਈ ਬੂਡਿਆ ਇਉਂ ਮਤ ਡੂਬੋ ਕੋਏ, ਚੰਦਨ ਕਹਿ ਨਿਕਟੈ ਬਸੈ ਬਾਂਸ ਸੁਗੰਧ ਨਾ ਹੋਏ। ਉਹ ਕਹਿੰਦੇ ਵੀ ਗੁਰੂ ਦੇ ਕੋਲ ਰਹੋ ਅਤੇ ਘੱਟੋ ਘੱਟ ਭਾਵੇਂ ਤੁਸੀਂ ਪਲਾਹ ਵਰਗੇ ਵੀ ਹੋਵੋਗੇ ਨਾ, ਨੀਵੇਂ ਵੀ ਹੋਵੋਗੇ, ਤਾਂ ਗੁਰੂ ਤੁਹਾਡੇ ਜੀਵਨ 'ਚ ਸੁਗੰਧੀ ਪਾ ਦੇਵੇਗਾ। ਪਰ ਕਹਿੰਦੇ ਜੇ ਬਾਂਸ ਵਰਗੇ ਬਣ ਗਏ ਵੀ ਆਪਾਂ ਨਹੀਂ ਝੁਕਣਾ, ਬਾਂਸ ਵਡਾਈ ਬੂਡਿਆ ਇਉਂ ਮਤ ਡੂਬੋ ਕੋਏ, ਚੰਦਨ ਕਹਿ ਨਿਕਟੈ ਬਸੈ ਬਾਂਸ ਸੁਗੰਧ ਨਾ ਹੋਏ। ਬਿਲਕੁਲ ਨੇੜੇ ਵੱਸਦਾ ਹੈ ਚੰਦਨ ਦੇ, ਪਰ ਉਹਦੇ ਵਿੱਚ ਸੁਗੰਧੀ ਨਹੀਂ ਹੁੰਦੀ। ਇਹੀ ਚੀਜ਼ ਹੈ, ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਤਿੰਨ ਪੁੱਤਰ ਨੇ। ਬਾਬਾ ਪ੍ਰਿਥੀ ਚੰਦ ਦਾ ਬਿਲਕੁਲ ਹੀ ਸੁਭਾਅ ਕੀ ਹੈ, ਜੇ ਕਹੀਏ ਵੀ ਵਡਿਆਈ ਨਹੀਂ ਉਹਦੇ ਪੱਲੇ ਤਾਂ ਵਡਿਆਈ ਵੀ ਬਹੁਤ ਹੈ, ਗੁਣ ਨਹੀਂ ਉਹਦੇ ਪੱਲੇ ਤਾਂ ਗੁਣ ਵੀ ਬਹੁਤ ਹੈ, ਜੇ ਕਹੀਏ ਵੀ ਚੰਗਾ ਨਹੀਂ ਹੈ ਤਾਂ ਚੰਗਾ ਵੀ ਬਹੁਤ ਹੈ। ਪਰ ਜਿਹੜੀ ਚੀਜ਼ ਅਹੰ ਦੀ ਆ ਗਈ ਹੈ ਵੀ ਜਿੱਥੇ ਮੈਂ ਬੈਠਣਾ ਚਾਹੁੰਦਾ ਹਾਂ ਉੱਥੇ ਮੇਰੇ ਤੋਂ ਛੋਟਾ ਕਿੱਦਾਂ ਆ ਕੇ ਬੈਠ ਜਾਂਦਾ, ਉਹ ਅਹੰਗ ਹੈ ਬਸ, ਉਹ ਨਹੀਂ ਚੁੱਕਣ ਦਿੰਦਾ ਉਹਨੂੰ। ਬਾਬਾ ਮਹਾਂਦੇਵ ਸਮਝਾਉਂਦੇ ਰਹਿੰਦੇ ਨੇ, ਮਜਾਲਾ ਕਿਤੇ ਸਮਝ ਜਾਵੇ, ਪਾਤਸ਼ਾਹ ਕਹਿੰਦੇ ਨਹੀਂ ਗੱਲ ਬਣਦੀ ਇਹਨਾਂ ਦੀ। ਸੰਗਤ ਹਰ ਇੱਕ ਦੇ ਉੱਤੇ ਅਸਰ ਕਰਦੀ ਹੈ ਸਿਵਾਏ ਉਸ ਬੰਦੇ ਦੇ ਉੱਤੇ, ਮਰਦ ਕਹਿੰਦੇ ਜਿਹਨੂੰ ਅਹੰਗ ਲੱਗ ਗਿਆ ਹੈ। ਜਿੱਦਾਂ ਅਸੀਂ ਘਰਾਂ 'ਚ ਹੀ ਵੇਖਦੇ ਹੁੰਦੇ ਹਾਂ, ਜਿਹੜੇ ਬਰਤਨ ਦੇ ਉੱਤੇ ਘਿਓ ਡੁੱਲ ਗਿਆ ਹੈ ਉਹਦੇ ਉੱਤੇ ਫਿਰ ਪਾਣੀ ਦਾ ਅਸਰ ਹੋਣਾ ਬੰਦ ਹੋ ਜਾਂਦਾ ਹੁੰਦਾ, ਉਹ ਪਾਣੀ ਦੀ ਬੂੰਦ ਪਾਈ ਨਾਲੇ ਤਿਲ ਕੇ ਬਾਹਰ। ਉਹ ਜਿੰਨੇ ਉਪਦੇਸ਼ ਨੇ, ਜਿੰਨੀਆਂ ਗੱਲਾਂ ਨੇ, ਜਿੰਨੀਆਂ ਮਤਾਂ ਨੇ, ਭਾਵੇਂ ਘਰ ਦੇ ਰਹੇ, ਭਾਵੇਂ ਗੁਰੂ ਦੇ ਰਿਹਾ, ਭਾਵੇਂ ਟੀਚਰ ਦੇ ਰਿਹਾ, ਜੋ ਮਰਜ਼ੀ ਮਤਾਂ ਦੇਈ ਜਾਵੇ, ਉਹ ਸਾਰੀਆਂ ਤਿਲਕ ਜਾਂਦੀਆਂ ਨੇ ਇਸ ਬੁੱਧੀ ਦੇ ਉੱਤੇ, ਕਿਉਂਕਿ ਅਹੰਗ ਜਿਹੜਾ ਹੈ ਉਹ ਪੁੱਠਾ ਭਾਂਡਾ ਹੁੰਦਾ, ਅਹੰਗ ਨਹੀਂ ਅੰਦਰ ਕੁਝ ਵੜਨ ਦਿੰਦਾ ਬੰਦੇ 'ਤੇ। ਭਾਈ ਗੁਰਦਾਸ ਸਾਹਿਬ ਨੇ ਇਹਦੇ ਬਾਰੇ ਇੱਕ ਵਾਰ ਲਿਖੀ ਹੈ, ਪੌੜੀ ਲਿਖੀ ਹੈ, ਉਹ ਕਹਿੰਦੇ ਨੇ ਵਣ ਵਣ ਵਿੱਚ ਵਣਾਸਪਤ ਇੱਕੋ ਧਰਤੀ ਇੱਕੋ ਪਾਣੀ। ਕਹਿੰਦੇ ਵੀ ਹਰ ਜੰਗਲ ਦੇ ਵਿੱਚ ਇੱਕੋ ਜਿਹੀ ਧਰਤੀ ਹੈ, ਸਾਰਿਆਂ ਨੂੰ ਪਾਣੀ ਵੀ ਇੱਕੋ ਜਿਹਾ ਹੀ ਮਿਲਦਾ ਹੈ। ਵਣ ਵਣ ਵਿੱਚ ਵਣਾਸਪਤ ਇੱਕੋ ਧਰਤੀ ਇੱਕੋ ਪਾਣੀ, ਰੰਗ ਬਿਰੰਗੀ ਫੁੱਲ ਫਲ ਸਾਧ ਸੁਗੰਧ ਸੰਬੰਧ ਵਿਡਾਣੀ। ਇੱਕੋ ਧਰਤੀ ਹੈ, ਇੱਕੋ ਪਾਣੀ ਹੈ, ਪਰ ਉਸ ਇੱਕੋ ਧਰਤੀ ਪਾਣੀ ਦੇ ਨਾਲ ਕਿੰਨੇ ਜਣੇ ਫੁੱਲ ਨੇ ਉਹ ਵੱਖਰੇ ਵੱਖਰੇ ਤਰੀਕੇ ਦੇ ਹੋ ਜਾਂਦੇ ਨੇ। ਉੱਚਾ ਸਿਮਲ ਝੁੰਟਲਾ ਨਿਹਚਲ ਚੀਲ ਚੜ੍ਹੈ ਅਸਮਾਣੀ। ਉਹਦੇ ਉਸੇ ਜੰਗਲ ਦੇ ਵਿੱਚ ਵੇਖੋ ਤੁਹਾਨੂੰ ਚੀਲ ਵੀ ਮਿਲ ਜਾਵੇਗੀ, ਕਿੰਨਾ ਉੱਚਾ ਦਰਖਤ ਹੈ,
उसी तुहानू जंगल दे विच तुहानू वेखो हाँ सिमल का दरख्त भी मिल जाएगा, उच्चा सिमल चंटला नीचल चेल चढ़े असमाणी, जलदा वांस वढ़ाई है वंजलियां वजन ब्याबाणी, कहते इसी थान दे उत्ते तुहानू बांस भी मिल जाएगा। हुण की है उत्थे भाई गुरदास साहब कहते ने चंदन वास वणासपत वांस रहे निरगंध रवाणी, चंदन के नेड़े बिल्कुल वांस है, सारियां नूं वो अपने नेड़े एक असर कर दिंदा है, एक असर हो जाता है, पर कहिंदे वांस की हालत की है, वांस वाज ते दे सकदा पर सुगंधी नहीं दे सकदा। चंदन वास वणासपत वांस रहे निरगंध रवाणी, कहिंदे हुण गल वांस की ते चंदन की नहीं है, उहदे विच आवे ना आवे सानू मतलब नहीं है। भाई गुरदास साहिब कहिंदे इदां ही कई अभागे बंदे गुरु की संगत दे विच आ जांदे ने, साध संगत गुर शब्द सुन, उस संगत दे विच आउंदे ने गुरु दे शब्द नूं वी सुणदे ने, पर की है हृदय ना वसै अभाग प्राणी, उन्हां प्राणियां दे अभाग ने कि उह शब्द उन्हां दे दिल दे विच नहीं वसदा। क्यों नहीं वसदा? महाराज कहिंदे जिद्दां वांस दे विच चंदन की सुगंधी नहीं आउंदी, उद्दां कईआं दे हिरदे ही नहीं इदां दे हुंदे वी इहदे विच शब्द टिक जावे। वांस रहे निरगंध रवाणी, ते फिर साध संगत गुर शब्द सुन, हृदय ना वसै अभाग प्राणी, हौमै अंदर सुरत भुलाणी, उन्हां दी सुरत हौमै दे विच पटकी रहिंदी है। ਇਹ ਜਿਹੜਾ ਸਭ ਤੋਂ ਵੱਡਾ ਮਸਲਾ ਹੈ ਵੀ ਜਦੋਂ ਮੈਂ ਗੁਰੂ ਦੀ ਗੱਲ ਨੂੰ ਸੁਣਦਾ ਹਾਂ ਕੀ ਮੇਰੇ ਉੱਤੇ ਇਦਾਂ ਦੀ ਚੀਜ਼ ਆ ਜਾਂਦੀ ਹੈ ਵੀ ਜਿਹੜੀ ਚੀਜ਼ ਮੈਨੂੰ ਉਹ ਗੁਰੂ ਦਾ ਉਪਦੇਸ਼ ਸੁਣਨ ਤੋਂ ਰੋਕ ਲੈਂਦੀ ਹੈ, ਮੰਨਣ ਤੋਂ ਰੋਕ ਲੈਂਦੀ ਹੈ। ਅਤੇ ਪਾਤਸ਼ਾਹ ਕਹਿੰਦੇ ਉਹਦੇ ਸਾਹਮਣੇ ਆਵੇਗਾ ਸਾਡਾ ਅਹੰ, ਨਿਕਟ ਬਸਨ ਤੋਂ ਬੰਸੋ ਅਹੰਗ ਬੁੱਧ ਨਾ ਬਹੁਤੇ। ਅਹੰਗ ਬੁੱਧੀ ਜਿਹੜੀ ਹੈ ਉਹ ਸਮਝ ਲਓ ਸਾਨੂੰ ਗੱਲ ਨਹੀਂ ਸੁਣਦੇ ਵੀ, ਕਿਉਂਕਿ ਮੈਂ ਬੜਾ ਉੱਚਾ ਹਾਂ, ਮੈਂ ਬੜਾ ਉੱਚਾ ਹਾਂ। ਜਿਹੜਾ ਅਸੀਂ ਬਚਨ ਪੜ੍ਹਦੇ ਹਾਂ ਨਾ ਸੱਚੇ ਪਾਤਸ਼ਾਹ ਜੀ ਦਾ, ਹਜ਼ੂਰ ਕਹਿੰਦੇ ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣੇ ਬਹੁ ਰੋਲ ਕਚੋਲਾ। ਇਹਦਾ ਮਤਲਬ ਇਹੀ ਹੈ ਵੀ ਜਿੰਨਾ ਜਿੰਨਾ ਬੰਦਾ ਮਾਇਆ ਧਾਰੀ ਹੋਵੇਗਾ ਨਾ ਉਹਨੂੰ ਦਿਸਣਾ ਅਤੇ ਨਾ ਉਹਨੂੰ ਸੁਣਨਾ। ਦਿਸਦਾ ਕੀ ਨਹੀਂ ਉਹਨੂੰ? ਦਿਸਦਾ ਉਹਨੂੰ ਇਹ ਨਹੀਂ ਹੈ ਵੀ ਬਾਕੀ ਸਾਰੇ ਮੇਰੇ ਵਰਗੇ ਨੇ, ਸੁਣਦਾ ਉਹਨੂੰ ਇਹ ਨਹੀਂ ਆ ਵੀ ਜੇ ਕੋਈ ਮਤ ਦੇਵੇ ਵੀ ਭਾਈ ਇੱਥੇ ਬਰਾਬਰੀ ਦੇ ਨਾਲ ਬਹੀਦਾ ਹੋਈਦਾ ਵਾ, ਸਾਰੇ ਚੰਗੀ ਤਰ੍ਹਾਂ ਸੇਵਾ ਕਰੀਦੀ ਹੋਈਦੀ ਹੈ। ਉਹ ਕਹਿੰਦਾ ਵੀ ਮੈਂ ਤੇਰੀ ਗੱਲ ਨੂੰ ਕਿਉਂ ਸੁਣਦਾ ਵਾਂ, ਮੈਂ ਕਿਉਂ ਗੱਲ ਸੁਣਾਂ? ਉਹ ਸੁਣ ਕੇ ਵੀ ਪਰੇ ਕਰ ਦਿੰਦੇ, ਇਸ ਕਰਕੇ ਮਹਾਰਾਜ ਕਹਿੰਦੇ ਬੋਲਾ ਹੈ ਬਸ, ਉਹ ਚੀਜ਼ ਨਹੀਂ ਵੱਸਦੀ ਅਸਲ ਦੇ ਵਿੱਚ। ਗੁਰਮਤਿ ਸਮਝ ਨਾ ਸਕੀ ਹੁੰਦੀ ਕੰਨੀ ਬੋਲਾ ਹੋਈ, ਭਾਈ ਗੁਰਦਾਸ ਸਾਹਿਬ ਕਹਿੰਦੇ ਕਹਿੰਦੇ ਇਸ ਕਰਕੇ ਬੋਲਾ ਹੈ। ਗੱਲ ਸਿਰਫ ਇੰਨੀ ਕੁ ਹੈ, ਮਹਾਰਾਜ ਕਹਿੰਦੇ ਹਰ ਚੀਜ਼ ਜਿਹੜੀ ਹੈ ਨਾ ਉਹ ਆਪਣਾ ਅਸਰ ਦੂਜੇ ਦੇ ਉੱਤੇ ਪਾਉਂਦੀ ਹੈ, ਗੁਰੂ ਦੀ ਸੰਗਤ ਵੀ ਪਾਉਂਦੀ। ਅਸੀਂ ਘਟਨਾ ਵਿਚਾਰ ਕੇ ਹਟੇ ਹਾਂ, ਸਾਡੇ ਉੱਤੇ ਵੀ ਗੁਰੂ ਦੀ ਗੱਲ ਥੋੜ੍ਹਾ ਥੋੜ੍ਹਾ ਅਸਰ ਕਰੇਗੀ, ਪਰ ਗੱਲ ਕੀ ਹੈ, ਜਿਸ ਭਾਂਡੇ ਦੇ ਵਿੱਚ ਚਿਕਨਾਈ ਹੋਵੇ ਉਹਦੇ ਉੱਤੇ ਪਾਣੀ ਨਹੀਂ ਟਿਕਦਾ ਹੁੰਦਾ, ਅਤੇ ਜਿਸ ਹਿਰਦੇ ਦੇ ਉੱਤੇ ਅਹੰਗ ਆ ਗਿਆ ਹੈ। ਮਹਾਰਾਜ ਕਹਿੰਦੇ ਅਹੰਗ ਬੁੱਧ ਮਨ ਪੂਰ ਥਿੰਧਾਈ, ਸਾਧ ਧੂਰ ਕਰ ਸ਼ੁੱਧ ਮੰਜਾਈ, ਉਹਨੂੰ ਫਿਰ ਮਾਂਜਣਾ ਪੈਂਦਾ। ਤੁਸੀਂ ਵੇਖਦੇ ਹੋਵੋਗੇ ਜਿੱਦਾਂ ਆਮ ਭਾਂਡੇ 'ਤੇ ਆਪਾਂ ਸੌਖੇ ਧੋ ਲਏ, ਜਿਹੜੇ ਭਾਂਡੇ ਨੂੰ ਥਿੰਧਾਈ ਹੋਵੇ ਉਹਨੂੰ ਕੀ ਕਰਦੇ ਸੀ, ਚਲੋ ਅੱਜ ਕੱਲ੍ਹ ਤਾਂ ਕੈਮੀਕਲ ਵਧੀਆ ਆ ਗਏ, ਉਹ ਰੇਤ ਦੇ ਨਾਲ ਮਾਂਜਦੇ ਸੀ ਵੀ ਇਹਦੀ ਜਿਹੜੀ ਥਿੰਧਾਈ ਆ ਨਾ ਉਹ ਉੱਤਰ ਜਾਵੇ। ਮਹਾਰਾਜ ਕਹਿੰਦੇ ਜਿਹਨੂੰ ਆਹ ਥਿੰਧਾਈ ਲੱਗ ਗਈ ਆ ਨਾ ਅਹੰਕਾਰ ਦੀ ਵੀ ਮੈਂ ਕੁਝ ਹਾਂ, ਮੈਨੂੰ ਕੀ ਲੋੜ ਹੈ ਗੁਰੂ ਦੀ ਗੱਲ ਸਿੱਖਣ ਦੀ, ਪਾਤਸ਼ਾਹ ਕਹਿੰਦੇ ਉਹਨੂੰ ਨਾ ਆਪਣੇ ਆਪ ਨੂੰ ਗੁਰੂ ਦੀ ਧੂੜ ਦੇ ਨਾਲ ਮਾਂਜਣਾ ਚਾਹੀਦਾ ਵੀ ਉਹ ਲੱਥੇ ਉਹਦੇ ਉੱਤੋਂ ਅਤੇ ਗੁਰੂ ਦੀ ਗੱਲ ਦਾ ਉਹਦੇ ਉੱਤੇ ਅਸਰ ਹੋਵੇ ਕੋਈ। ਨਿਕਟ ਬਸੰਤੋ ਬੰਸੋ ਅਹੰਗ ਬੁੱਧ ਨਾ ਬੋਹਤੇ। ਪਾਤਸ਼ਾਹ ਨੇ ਆਖਿਆ ਗੁਰੂ ਦੇ ਕੋਲ ਕਿਵੇਂ ਦਾ ਵੀ ਬੰਦਾ ਆਵੇ ਉਹਦੇ ਜੀਵਨ 'ਚ ਸੁਗੰਧੀ ਹੋ ਜਾਂਦੀ ਹੈ। ਅਤੇ ਮਹਾਰਾਜ ਨੇ ਆਖਿਆ ਸੱਚੇ ਪਾਤਸ਼ਾਹ ਸਾਰੇ ਹੀ ਇੱਦਾਂ ਦੇ ਹੋ ਜਾਂਦੇ ਨੇ? ਮਹਾਰਾਜ ਕਹਿੰਦੇ ਸਾਰੇ ਨਹੀਂ ਹੁੰਦੇ, ਜਿੱਦਾਂ ਚੰਦਨ ਦੇ ਲਾਗੇ ਆ ਕੇ ਵਾਂਸ ਨਹੀਂ ਹੁੰਦਾ, ਇੱਦਾਂ ਗੁਰੂ ਕੀ ਕਰੇ, ਗੁਰੂ ਤਾਂ ਇਹੋ ਜਿਹਾ ਹੀ ਆ, ਚੰਦਨ ਵਾਂਸ ਲਈ ਵੀ ਇਹੋ ਜਿਹਾ ਅਤੇ ਚੰਦਨ ਨਿੰਮ ਲਈ ਵੀ ਇਹੋ ਜਿਹਾ, ਗੁਰੂ ਸਾਰਿਆਂ ਲਈ ਇਹੋ ਜਿਹਾ ਹੈ। ਪਰ ਗੱਲ ਕੀ ਹੈ, ਜਿਹਨੂੰ ਬਾਬਾ ਕਬੀਰ ਕਹਿੰਦੇ ਕਬੀਰ ਸੱਚਾ ਸਤਿਗੁਰੂ ਕਿਆ ਕਰੇ ਜੋ ਸਿੱਖਾਂ ਮੈਂ ਚੂਕ। ਜਪਜੀ ਸਾਹਿਬ ਤਾਂ ਸਾਰਿਆਂ ਲਈ ਇੱਕੋ ਜਿਹਾ ਹੈ, ਮੈਂ ਨਹੀਂ ਯਾਦ ਕਰੂੰਗਾ ਤੇਰੀ ਜਪਜੀ ਸਾਹਿਬ ਦਾ ਕੀ ਕਸੂਰ ਹੈ? ਗੁਰਦੁਆਰੇ 'ਤੇ ਸਾਰਿਆਂ ਲਈ ਦਰਵਾਜ਼ਾ ਖੁੱਲ੍ਹਾ ਹੈ, ਮੈਂ ਹੀ ਨਹੀਂ ਆਉਣਾ ਚਾਹੁੰਦਾ ਅਤੇ ਇਹਦੇ ਵਿੱਚ ਗੁਰਦੁਆਰੇ ਦਾ ਕੀ ਕਸੂਰ ਹੈ? ਗੁਰੂ ਇਹਦੇ ਵਿੱਚ ਕਿੱਥੇ ਆਪਾਂ ਕਹਿ ਸਕਦੇ ਵੀ ਗੁਰੂ ਨੂੰ ਦੋਸ਼ ਦੇ ਦੇਵਾਂਗੇ ਇਸ ਪਾਸੇ? ਮਤ ਗੁਰੂ ਸਾਰਿਆਂ ਨੂੰ ਦੇ ਰਿਹਾ ਹੈ, ਮੈਂ ਹੀ ਨਹੀਂ ਮਤ ਲੈਣੀ ਚਾਹੁੰਦਾ ਜਿਸ 'ਚ ਗੁਰੂ ਦਾ ਕੀ ਦੋਸ਼ ਹੈ? ਨਿਕਟ ਬਸੰਤੋ ਬੰਸੋ ਅਹੰਗ ਬੁੱਧ ਨਾ ਬੋਹਤੇ। ਨਹੀਂ ਬੰਦੇ ਭੇਜਦੇ, ਨਹੀਂ ਬੰਦੇ ਮੰਨਦੇ ਇਸ ਗੱਲ ਨੂੰ। ਉਹ ਇੱਦਾਂ ਹੈ ਵੀ ਸੰਗਤ ਦੇ ਵਿੱਚ ਆਏ, ਜਿਹੇ ਆਏ ਤਿਹੇ ਮੁੜ ਗਏ। ਹਜ਼ੂਰ ਨੇ ਉਹ ਗਲਪਾਸਾ ਸਾਡੇ ਸਾਹਮਣੇ ਰੱਖਿਆ, ਅਤੇ ਫਿਰ ਮਹਾਰਾਜ ਨੇ ਕੀ ਆਖਿਆ ਅਗਲਾ ਸਲੋਕ ਜਿਹੜਾ ਹੈ, ਹਜ਼ੂਰ ਕਹਿੰਦੇ ਗਾਥਾ ਗੁੰਫ ਗੋਪਾਲ ਕਥੰ ਮਥੰ ਮਾਨ ਮਰਦਨ। ਜਿਹੜਾ ਅਹੰਗ ਹੈ ਨਾ ਉਹ ਕਿੱਦਾਂ ਸ਼ਾਂਤ ਹੋਵੇ,